वाह, मैं तेरे मुकद्दर दा सिकंदर, तू मेरी समंदर। मैं इस समंदर दे विच बैठना चाहना हाँ, बननी मेरी हीरिए, मैं तेरे नाल रहना चाहना हाँ। सत श्री अकाल जी, मैं तुहाडा होस्ट हरकीरत सिंह आलूवालिया। आ गया जी सैटरडे, और सैटरडे नूं असीं लैके आ गए तुहाडा हरमन प्यारा शो बिजनेस ऑफ द वीक। इस प्रोग्राम दे तहत उन्हां सारे बिजनेसमैनस नाल तुहानूं मिलवाने आ, बिजनेस वूमेन्स नाल मनवाने हैं जो कि यूनाइटेड स्टेट्स ऑफ अमेरिका इस धरती के उत्ते कामयाब हो रहे हैं, और उन्हां दी सक्सेस दा राज की है कि वो लैके आए सीगे और अज वो की कम्यूनिटी नूं दे के जा रहे ने या फिर दे रहे ने। यही है इस प्रोग्राम दा टीचा। अज मैं तुहाडी मुलाकात करावांगा एक अज ही परसनैलिटी दे नाल, जिन्हां ने लंबे समय तो चंडीगढ़ तो शुरुआत इस बिजनेस की कीती सीगी। दिमाग दे विच इस बिजनेस नूं ओ लै के अमेरिका पहुँचे, और जब अमेरिका पहुँचे तो फिर उन्होंने हर किसी नूं खुश किया। बिल्कुल ठीक पहचान रहे हो तुसी, अगर तस्वीरां वेख सकते हो ठीक मेरे पिछे, तो जिन्हां नाल मैं मिलवा रहा उन्होंने जिंदगी भर लोगों नूं तस्वीरां दे के कैमरे दे विच कैद करके उन्हां दी यादगार लम्हियां नूं बहुत यादगार बनाता। अज कोई भी उन्हां दी एल्बम नूं उठा के वेखदा है या फिर वो फिल्म लगाउंदा है अपनी वैडिंग दी या फिर अपने किसी भी प्रोग्राम दी, तां वो टोनी भाजी दा धन्नवाद करदा नहीं भुलदा। वाहो फोटोग्राफी अते टोनी भाजी दा की है सक्सेस, अते की है उन्हां दी इस सक्सेसफुल दा राज। करांगे बिजनेस ऑफ द वीक विद वाहो फोटोग्राफी ऑनर टोनी सिंह। सत श्री अकाल टोनी भाजी, हाउ आर यू? सत श्री अकाल, सत श्री अकाल कृष्ण जी, सत श्री अकाल। बहुत खूबसूरत तुहाडी विरासत है, और इस विरासत दे विच जो तुसी लम्हे कैद कीते आ लोकां दे, अज उन्हां लम्हां नूं जरूर असीं जानना चाहुंदे सीगे। ते लो जी, टोनी सिंह जी आ गए ने, और चंडीगढ़ तों शुरुआत करदे होए बुलंदियां दीआं पौड़ियां चढ़दे चढ़दे अज इन्हां ने कामयाबी हासिल कीती। लोंग आइलैंड न्यूयॉर्क दे विच इन्हां दा ऑफिस है, हिक्सविल दे विच इन्हां दी जिहड़ा स्टूडियो हैगा बकायदा इत्थे मौजूद है, ते नाल ही ऑल ओवर वर्ल्ड दे विच अगर मैं करां तां डेस्टिनेशन वैडिंग्स करदे ने। वर्ल्ड दे किसी भी कोने दे विच अगर जाना होए तां इहनां दी पूरी प्रोफेशनल टीम जांदी है, ते कम की करदी है, किथे किथे हो के आए ने, चंडीगढ़ दे विच की करदे सीगे, चंडीगढ़ तो बाद जद वो इत्थे पहुँचे तां किवें उन्हां ने कम किया, सक्सैस दा राज की है। लोग वैसे कहिंदे बड़े सारे सिंह होंदे, असीं तुहानूं कई सारे सिंगां नाल मिलवाया, एक डायमंड सिंह अगर तुहानूं याद होए असीं मिलवाया सीगा, एक साडे कोल सिंह टीम आई सीगी, ते साडे कोल सिंगां दी टीम आ रही है हुण, आपां भाजी कह सकदे कैमरा सिंह तो फोटोग्राफी दे मास्टर टोनी भाजी, ते इहनां दी विरासत की हैगी आ, आओ करदे इहनां नाल बिजनेस ऑफ द वीक। ਕਈਆਂ ਦੇ ਚਿਹਰਿਆਂ 'ਚ ਤੁਸੀਂ ਮੁਸਕਾਨ ਲਿਆਏ, ਔਰ ਉਹਨਾਂ ਦੀਆਂ ਯਾਦਗਾਰਾਂ ਤਸਵੀਰਾਂ ਅਤੇ ਲਮਹੇ ਤੁਸੀਂ ਕੈਦ ਕਰ ਲਏ ਹੈ ਜੀ ਜੀ। ਕਿਵੇਂ ਰਿਹਾ ਹੁਣ ਇਹ ਸਫ਼ਰ ਤੁਹਾਡਾ, ਕਿੰਨੇ ਸਾਲ ਹੋ ਗਏ ਇਸ ਸਫ਼ਰ ਨੂੰ? ਸਾਨੂੰ ਇਹ ਸਫ਼ਰ ਹੋ ਗਏ ਜੀ 39 ਈਅਰਸ, 39 ਸਾਲ ਹੋ ਗਏ ਜੀ। ਚੰਡੀਗੜ੍ਹ ਤੋਂ ਸ਼ੁਰੂ ਕੀਤਾ ਸੀ ਜੀ, ਅਤੇ 20 ਸਾਲ ਉੱਥੇ ਕੀਤਾ ਚੰਡੀਗੜ੍ਹ, ਅਤੇ ਉਸ ਤੋਂ ਬਾਅਦ 19 ਈਅਰਸ ਇੱਥੇ ਹੋ ਗਏ ਨੇ। ਵਾਹ, ਕੰਮ ਕਰਦੇ ਹਾਂ। ਵਾਹ ਜੀ। ਔਰ ਜਦ ਮੈਂ ਵਾਹ ਕਹਿੰਦਾ ਤਾਂ ਮੈਨੂੰ ਵਾਹ ਅਤੇ ਤੁਹਾਡੀ ਇਸ ਫੋਟੋਗ੍ਰਾਫੀ ਦੀ ਕੰਪਨੀ ਦਾ ਵੀ ਨਾਮ ਯਾਦ ਆ ਜਾਂਦਾ, ਚੇਤੇ ਆ ਜਾਂਦਾ, ਵਾਹੋ ਜੀ। ਵਾਹੋ ਦਾ ਇੰਗਲਿਸ਼ ਦਾ ਅਰਥ ਹੁੰਦਾ ਹੈ ਕਿ ਵਾਹੋ ਦਾ ਅਗਰ ਅਸੀਂ ਮਤਲਬ ਕੱਢੀਏ ਤਾਂ ਉਹਦਾ ਮਜ਼ਾ ਆ ਗਿਆ, ਬਟ ਵਾਹੋ ਹਾਂਜੀ, ਇਹਦਾ ਕੀ ਮਤਲਬ ਹੋਇਆ? ਇਹਦਾ ਅਸੀਂ ਨਾਮ ਰੱਖਿਆ ਸੀ ਜੀ, ਅਸੀਂ ਐਜ਼ ਏ ਰਿਲੀਜੀਅਸ ਕਰਕੇ ਆਪਣੇ ਮਨ ਤੋਂ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਵਾਹ ਹਾਂਜੀ, ਕਿਆ ਬਾਤ ਹੈ! ਉਸ ਸ਼ਬਦ ਤੋਂ ਅਸੀਂ ਕਹਿ ਲਓ ਸ਼ੁਰੂਆਤ ਕੀਤੀ ਸੀ, ਅਤੇ ਇਹਦਾ ਨਾਂ ਰੱਖਿਆ ਫਿਰ ਅਸੀਂ ਵਾਹੋ। ਵੈਰੀ ਨਾਈਸ, ਵਾਹੋ ਫੋਟੋ ਕਲਰ ਚੰਡੀਗੜ੍ਹ 'ਚ 1981 'ਚ ਅਸੀਂ ਸ਼ੁਰੂ ਕੀਤਾ ਸੀ। ਉੱਥੇ ਪਹਿਲੀ ਮਸ਼ੀਨ ਅਸੀਂ ਫੋਟੋ ਪ੍ਰਿੰਟਿੰਗ ਦੀ, ਡਿਵੈਲਪਿੰਗ ਅਤੇ ਪ੍ਰਿੰਟਿੰਗ ਦੀ ਅਸੀਂ ਲਗਾਈ ਸੀ ਉੱਥੇ ਜੀ, ਫਸਟ ਕਲਰ ਲੈਬ ਇਨ ਨਾਰਦਰਨ ਇੰਡੀਆ। ਸਾਰਾ ਪੰਜਾਬ, ਹਿਮਾਚਲ, ਸ਼੍ਰੀਨਗਰ, ਜੰਮੂ, ਇੱਧਰੋਂ ਤੁਸੀਂ ਦਿੱਲੀ, ਕਾਨਪੁਰ, ਲਖਨਊ, ਸਾਰੇ ਸਾਡੇ ਕੋਲ ਆ ਕੇ ਆਪਣੀਆਂ ਫਿਲਮਸ ਲਿਆ ਕੇ ਡਿਵੈਲਪਿੰਗ ਪ੍ਰਿੰਟਿੰਗ ਕਰਾਉਂਦੇ ਸੀ। ਅਤੇ ਪਹਿਲਾਂ ਇੰਡੀਆ ਦੇ ਵਿੱਚ ਤੁਸੀਂ ਥੰਮ ਗੜਿਆ, ਹੁਣ ਅਮਰੀਕਾ ਦੇ ਵਿੱਚ ਥੰਮ ਗੜ ਰਹੇ ਹੋ? ਹਾਂਜੀ, ਠੀਕ ਹੈ ਜੀ, ਬਸ। ਅਤੇ ਕਿੱਥੇ ਕਿੱਥੇ ਤੁਸੀਂ ਟਰੈਵਲ ਕਰਦੇ ਹੋ, ਤੁਹਾਡੀ ਟੀਮ ਜਿਹੜੀ ਹੈ ਕੀ ਕੰਮ ਕਰਦੀ ਹੈ? ਅਸੀਂ ਆਲ ਓਵਰ, ਜਿੱਥੇ ਵੀ ਸਾਨੂੰ ਕੋਈ ਡੈਸਟੀਨੇਸ਼ਨ, ਜਿੱਥੇ ਵੀ ਕੋਈ ਵੈਡਿੰਗ ਵਗੈਰਾ ਸਾਨੂੰ ਕਾਲ ਕਰਦੇ ਨੇ, ਜਾਂ ਸਾਨੂੰ
ਸਾਨੂੰ ਬੁਲਾਉਂਦੇ ਨੇ, ਅਸੀਂ ਉੱਥੇ ਜਾ ਕੇ ਉਹਨਾਂ ਦੇ ਫੋਟੋ ਵੀਡੀਓ ਵਗੈਰਾ ਸਾਰਾ ਕੁਝ ਸ਼ੂਟ ਕਰਨੇ ਆ। ਅਸੀਂ ਇਸ ਫੀਲਡ ਨੂੰ ਹਮੇਸ਼ਾ ਉਹ ਤਵੱਜੋ ਨਹੀਂ ਮਿਲੀ ਜੋ ਮਿਲਣੀ ਚਾਹੀਦੀ ਸੀਗੀ, ਪਰ ਅੱਜ ਦੀ ਡੇਟ ਦੇ ਉੱਤੇ ਫੋਟੋਗ੍ਰਾਫੀ ਦੇ ਬਿਨਾਂ ਕੁਝ ਹੋ ਹੀ ਨਹੀਂ ਸਕਦਾ। ਅੱਜ ਅਗਰ ਕੋਈ ਵੀ ਬੁਲੰਦੀਆਂ ਦੀਆਂ ਪੌੜੀਆਂ ਚੜ੍ਹਦਾ, ਭਾਵੇਂ ਉਹ ਕੋਈ ਵੀ ਸ਼ਖਸੀਅਤ ਹੈ, ਭਾਵੇਂ ਉਹ ਡੋਨਲਡ ਟਰੰਪ ਵੀ ਕਿਉਂ ਨਹੀਂ ਆ ਅਮੈਰੀਕਾ ਦੇ ਵਿੱਚ, ਅਤੇ ਉਹ ਰਾਜ਼ ਕੈਮਰੇ ਦਾ ਹੈ, ਤਾਂ ਤੁਸੀਂ ਇਸ ਫੀਲਡ ਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਫੀਲਡ ਪਹਿਲੇ ਤਾਂ ਜਦੋਂ ਅਸੀਂ ਸ਼ੁਰੂਆਤ ਕੀਤੀ ਸੀ ਤਾਂ ਉਦੋਂ ਤਾਂ ਫੋਟੋਗ੍ਰਾਫਰ ਨੂੰ ਠੀਕ ਸਮਝਿਆ ਹੀ ਨਹੀਂ ਸੀ ਜਾਂਦਾ। ਰਾਈਟ, ਉਦੋਂ ਉਹ ਸਮਝਦੇ ਸੀ ਕਿ ਇਜ਼ ਵੈਰੀ ਲਾਈਕ ਪ੍ਰੋਫੈਸ਼ਨ ਜ਼ਰੂਰ ਸੀ, ਉਹਦਾ ਟੈਲੈਂਟਡ ਜ਼ਰੂਰ ਹੋਏਗਾ, ਆਫਕੋਰਸ ਹੋਣਾ ਚਾਹੀਦਾ ਸੀ, ਤਾਂ ਹੀ ਦੇ ਡੂ ਵਦਰ ਦੇ ਡਿਡ ਸਮਥਿੰਗ, ਐਵਰੀਥਿੰਗ ਇਜ਼ ਪਰਫੈਕਟ ਜੋਬ। ਰਾਈਟ ਰਾਈਟ, ਬਟ ਉਸ ਟਾਈਮ 'ਤੇ ਸਟਿਲ ਸਾਡੇ ਜਿਹੜੇ ਫੈਮਲੀਆਂ ਜਾਂ ਹੋਰ ਫੋਟੋਗ੍ਰਾਫਰ ਦਾ ਇੰਨਾ ਇਮੇਜ ਟੋਪ ਨਹੀਂ ਸੀ, ਕਿਉਂਕਿ ਦੇ ਇਜ਼ ਨਾਟ ਰਿਚ ਪਰਸਨ, ਬਿਕੋਜ਼ ਦੇ ਹੈਵ ਸਮਾਲ ਸਟੂਡੀਓ ਅਤੇ ਸਮਾਲ ਕੈਮਰਾ, ਦੇ ਸ਼ੂਟ ਬਲੈਕ ਐਂਡ ਵਾਈਟ ਪਿਕਚਰ, ਆਈ ਡੀ ਪਿਕਚਰਸ, ਵੈਡਿੰਗ ਪਿਕਚਰਸ, ਫਿਊ ਪਿਕਚਰਸ, ਇਸ ਨਾ ਬਿਗ ਦੈਟ ਥਾਈਂਗ। ਫਿਰ ਜਦੋਂ ਅਸੀਂ ਐਂਟਰ ਕੀਤੇ, ਦੈਨ ਉਹ ਜਿਹੜਾ ਸਾਡਾ ਫੋਟੋਗ੍ਰਾਫੀ ਦਾ ਕੰਮ ਸੀ ਉਹ ਡਾਇਵਰਟ ਹੋ ਗਿਆ ਇੰਡਸਟਰੀ ਟਾਈਪ 'ਚ। ਰਾਈਟ, ਰੈਵੋਲਿਊਸ਼ਨ ਆ ਗਿਆ। ਹਾਂ, ਇੱਕਦਮ ਰੈਵੋਲਿਊਸ਼ਨ। ਸਾਡੀ ਮਸ਼ੀਨ ਜਿਹੜੀ ਅਸੀਂ ਮਸ਼ੀਨ ਅਸੀਂ ਜਿਹੜੀ ਉੱਥੋਂ ਇੰਪੋਰਟ ਕੀਤੀ ਅਸੀਂ ਜਪਾਨ ਤੋਂ, ਦੈਟ ਟਾਈਮ ਇਜ਼ ਅ ਮਸ਼ੀਨ ਸੀਗੀ 16 ਲੱਖ ਦੀ ਇੱਕ। ਵੈਰੀ ਨਾਈਸ। ਦੂਸਰੀ ਮਸ਼ੀਨ ਅਸੀਂ ਇੰਪੋਰਟ ਕੀਤੀ 32 ਲੱਖ ਦੀ। ਜੀ ਹਾਂਜੀ। ਹੁਣ ਅਸੀਂ ਰੀਸੈਂਟਲੀ ਮਸ਼ੀਨ ਲਈ ਹੈ ਲੁਧਿਆਣੇ 3 ਕਰੋੜ ਦੀ। ਵੈਰੀ ਨਾਈਸ। ਤੋਂ ਮਸ਼ੀਨ ਕੀ ਕੰਮ ਕਰਦੀ ਹੈ? ਉਹ ਫੋਟੋ ਪ੍ਰਿੰਟ ਕਰਦੀ ਹੈ। ਉਦੋਂ ਵੀ ਪ੍ਰਿੰਟ ਕਰਦੀ ਸੀ, ਹੁਣ ਵੀ ਪ੍ਰਿੰਟ ਕਰਦੀ। ਵੈਰੀ ਨਾਈਸ। ਹੁਣ ਡਿਫਰੈਂਟ ਸਟਾਈਲ ਨਾਲ, ਡਿਫਰੈਂਟ ਤਰੀਕੇ ਦੇ ਨਾਲ। ਉਦੋਂ ਫਿਲਮ ਅਤੇ ਪੇਪਰ ਦਾ ਸੀਗੀ ਡਿਮਾਂਡ। ਈਵਨ ਹੁਣ ਡਿਜੀਟਲ ਜ਼ਮਾਨਾ ਹੋ ਗਿਆ ਤੇ ਲੇਕਿਨ ਅੱਜ ਵੀ ਲੇਕਿਨ ਰਿਵਾਜ਼ ਨਹੀਂ ਖਤਮ ਹੋ ਰਿਹਾ, ਜਿਵੇਂ ਹੈ ਹੁਣ ਵੈਡਿੰਗ ਐਲਬਮ ਦਾ ਰਿਵਾਜ਼ ਬੈਟਰ ਹੋ ਗਿਆ ਅੱਗੇ ਨਾਲੋਂ, ਅੱਗੇ ਨਾਲੇ ਹੋਰ ਵਧੀਆ, ਬਿਕੋਜ਼ ਇੱਕ ਅਪੋਰਚੁਨਿਟੀਆਂ ਬੜੀਆਂ, ਹੋਰ ਸਿਸਟਮ ਨਵੇਂ ਆ ਗਏ ਨੇ ਕੰਪਿਊਟਰ ਦੇ ਨਾਲ। ਅੱਛਾ। ਹਾਂਜੀ, ਫੋਟੋਗ੍ਰਾਫੀ ਦਾ ਸਿਸਟਮ ਚੇਂਜ ਹੋ ਗਿਆ, ਵੀਡੀਓ ਦਾ ਕਾਫੀ ਚੇਂਜ ਹੋਇਆ, ਵੀਡੀਓ ਦਾ ਸਿਨੇਮਾਟੋਗ੍ਰਾਫੀ ਆਈ ਹੈ। ਤੁਹਾਡੇ ਕੋਲ ਵੀ ਬੇਸ਼ੁਮਾਰ ਟੇਬਲ ਦੇ ਉੱਤੇ ਵੈਡਿੰਗ ਐਲਬਮਸ ਪਈਆਂ, ਕੀ ਖਾਸੀਅਤ ਹੈ ਇਹਨਾਂ ਦੇ ਵਿੱਚ? ਹਾਂਜੀ, ਬਸ ਇਹ ਡਿਜੀਟਲ, ਟੋਟਲ ਡਿਜੀਟਲ ਹੋਣ ਕਰਕੇ ਮੱਚ ਬੈਰ ਮੋਰ ਕੁਆਲਿਟੀ ਹੈਗੀ ਇਹਦੇ ਵਿੱਚ। ਅੱਛਾ। ਹਾਂਜੀ, ਕੁਆਲਿਟੀ ਬੈਟਰ ਹੈ, ਠੀਕ ਹੈ, ਉਹਦਾ ਸਟਾਈਲ ਬੈਟਰ ਨੇ, ਵੇ ਆਫ ਸਟਾਈਲ ਬੈਟਰ ਹੈ, ਉਹਦਾ ਮੇਕਿੰਗ ਸਟਾਈਲ ਡਿਫਰੈਂਟ ਹੈਗੇ ਨੇ। ਇਹ ਜਿਹੜੀ ਮੈਂ ਐਲਬਮ ਵੇਖ ਰਿਹਾ ਸੀ ਤੁਹਾਡੀ, ਜਿਹਦੇ ਵਿੱਚ ਲੱਗ ਰਿਹਾ ਕਿ ਵਾਕਈ ਉਹਨੇ ਗਹਿਣਾ ਪਾਇਆ ਹੋਇਆ, ਉਹਨੇ ਐਥਨਿਕ ਜਿਹੜੇ ਵੀਅਰ ਪਾਏ ਹੋਏ ਨੇ, ਉਹਨੇ ਵਾਕਈ ਉਹ ਸ਼ੇਰਵਾਨੀ ਪਾਈ ਹੋਈ ਹੈ, ਉਹ ਨਵਾਂ ਟ੍ਰੈਡੀਸ਼ਨ ਮੈਨੂੰ ਲੱਗਿਆ। ਹਾਂਜੀ ਹਾਂਜੀ, ਬਿਲਕੁਲ ਲੇਟੈਸਟ ਹੈ। ਅੱਛਾ। ਇਹ ਜਸਟ ਫਿਊ ਮੇਬੀ 2-3 ਮੰਥਸ ਬੈਕ ਸਟਾਰਟ ਹੋਇਆ। ਪੇਪਰ ਕਿਹੜਾ ਹੈਗਾ ਇਹਨੂੰ? ਵੈਸੇ ਕਈ ਤਾਂ ਕਸਟਮਰ ਦੇ ਨੋ ਅਬਾਊਟ ਕਿ ਇਹ ਹੈਗਾ ਜੀ 3D ਸਮਥਿੰਗ। ਰਾਈਟ ਰਾਈਟ। ਪਰ ਐਮਬੋਸ ਸਿਸਟਮ ਹੈ, ਐਮਬੋਸ। ਅੱਛਾ ਜੀ, ਉਹ ਜਿਹੜੀ ਮਸ਼ੀਨ ਤੁਹਾਡਾ ਮੈਂ ਗੱਲ ਕਰ ਰਿਹਾ, ਉਹ ਸਿਰਫ ਤੁਹਾਡੇ ਕੋਲ ਅਵੇਲੇਬਲ ਹੈ, 3 ਕਰੋੜ ਵਾਲੀ ਲੁਧਿਆਣੇ ਉਹਨਾਂ ਨੇ ਲਈ ਹੈ। ਹਾਂ, ਉਹ ਇਹ ਪ੍ਰਿੰਟ ਕਰਦੀ ਹੈ, ਹੋਰ ਮਸ਼ੀਨ ਨਹੀਂ ਕਰ ਸਕਦੀ। ਵੈਰੀ ਨਾਈਸ। ਤਾਂ ਤੁਸੀਂ ਸਾਰੀ ਜਿਹੜੀ ਐਲਬਮ ਡਿਜੀਟਾਈਲ ਜਿਹੜੀ ਹੈ ਉਹ ਇੰਡੀਆ ਤੋਂ ਤੁਸੀਂ ਬਕਾਇਦਾ? ਸਾਰੀ ਇੰਡੀਆ ਤੋਂ ਨਹੀਂ ਬਣਦੀ ਸਾਡੀ ਐਲਬਮ, ਕੁਛ ਇੱਕ ਅੱਧੀ ਐਲਬਮ ਆ ਜਿਹੜੀ ਸਾਡੀ ਆਪਣੀ ਕੰਪਨੀ ਤੋਂ ਬਣਦੀ ਹੈ। ਰਾਈਟ ਰਾਈਟ ਰਾਈਟ। ਅੰਬੋਸ ਕਰਨ ਵਾਲੀ ਐਲਬਮ ਜਿਹੜੀ ਹੈ ਇੱਥੇ ਬੰਨ ਨਹੀਂ ਸਕਦੀ ਕਿਸੇ ਕੋਲ। ਅਤੇ ਤੁਹਾਨੂੰ ਕੋਈ ਹੋਰ ਐਕਸਪੀਰੀਅੰਸ ਯਾਦ ਆ ਚੇਤੇ ਹੈ ਕਿ ਜਦ ਤੁਸੀਂ ਕਿਸੇ ਵੈਡਿੰਗ 'ਚ ਗਏ ਸੀਗੇ ਅਤੇ ਉੱਥੇ ਤੁਸੀਂ ਉਹ ਯਾਦਗਾਰਾਂ ਤਸਵੀਰਾਂ ਕੈਦ ਕੀਤੀਆਂ ਔਰ ਅੱਜ ਵੀ ਤੁਹਾਨੂੰ ਉਹ ਕਲਾਇੰਟ ਯਾਦ ਕਰਦੇ ਆ ਸਾਰੇ? 19 ਈਅਰ ਮੈਨੂੰ ਹੋ ਗਏ ਨੇ ਇੱਥੇ। ਹਾਂ, ਜੇ ਮੈਂ ਕਿਸੇ ਦਾ ਸਵੀਟ 16 ਕਲਿੱਕ ਕੀਤੇ ਨੇ, ਹਾਂ, ਉਹਨਾਂ ਨੇ ਮੈਂ ਸਾਰਿਆਂ ਦੀ ਵੈਡਿੰਗ ਕੀਤੀਆਂ ਨੇ। ਅੱਛਾ। ਜਿਨ੍ਹਾਂ ਦੇ ਬਰਥਡੇ ਕੀਤੇ ਨੇ ਉਹਨਾਂ ਨੇ ਸਵੀਟ 16 ਕੀਤੀਆਂ ਨੇ। ਲੈ। ਹਾਂਜੀ, ਉਹ ਸਾਰੀ ਫੈਮਿਲੀ ਫਿਰ ਮੈਨੂੰ ਫੋਨ ਕਰਕੇ ਵੀ ਕਹਿ ਦਿੰਦੇ ਨੇ ਕਿ ਟੋਨੀ ਤੁਸੀਂ ਫੰਕਸ਼ਨ ਬੁੱਕ ਕਰ ਲਓ। ਵੈਰੀ ਨਾਈਸ। ਸਾਡੇ ਆ ਕੇ ਸ਼ੂਟਿੰਗ। ਮੈਂ ਤਾਂ ਇਹ ਵੀ ਸੁਣਿਆ ਟੋਨੀ ਜੀ ਕਿ ਲੋਕ ਤੁਹਾਨੂੰ ਬਕਾਇਦਾ ਕਾਲ ਕਰਕੇ ਪੁੱਛਦੇ ਕਿ ਤੁਹਾਡੀ ਡੇਟ ਅਵੇਲੇਬਲ ਹੈ ਕਿ ਨਹੀਂ। ਹਾਂਜੀ, ਹੈਗੀ ਜੀ, ਸਾਨੂੰ ਈਮੇਲ ਆਉਂਦੀਆਂ ਨੇ ਕਿ ਤੁਸੀਂ ਹੁਣੇ ਰੀਸੈਂਟ ਈਮੇਲ ਆਈ ਹੈ ਕਿ ਅਗਸਤ ਤੁਸੀਂ 11 ਨੇ ਫਰੀ ਹੋ, ਦੈਨ ਵੀ ਫਿਕਸ ਦਾ ਵੈਡਿੰਗ। ਅੱਛਾ, ਹੁਣ ਤੁਹਾਡੇ ਤੋਂ ਡੇਟ ਲੈ ਕੇ ਉਹ ਆਪਣੀ ਵੈਡਿੰਗ ਕਰਨਗੇ। ਵੈਡਿੰਗ ਕਰਨਗੇ। ਕੀ ਬਾਤ ਹੈ, ਕੀ ਬਾਤ ਹੈ। ਇਹਨੂੰ ਕਹਿੰਦੇ ਆ ਸਕਸੈਸ, ਔਰ ਇਹੀ ਰਾਜ਼ ਹੁੰਦਾ। ਹਾਂਜੀ, ਮੈਂ ਆਪਣੇ ਦਰਸ਼ਕਾਂ ਨੂੰ ਹਮੇਸ਼ਾ ਕਹਿੰਦਾ ਕਿ ਸਕਸੈਸ ਨੂੰ ਡਾਇਜੈਸਟ ਕਰਨਾ ਔਰ ਸਕਸੈਸ ਕਮਾਉਣਾ, ਜੀ ਜੀ ਜੀ, ਦੋਨੋਂ ਵੱਖ ਗੱਲਾਂ ਨੇ, ਪਰ ਜਿਹਨੇ ਡਾਇਜੈਸਟ ਕਰ ਲਿਆ ਉਹ ਹੰਬਲ ਫਿਰ ਟੋਨੀ ਸਿੰਘ ਜੀ ਵਰਗਾ ਹੀ ਹੁੰਦਾ ਇਨਸਾਨ। ਅਤੇ ਨਾਲ ਜੇਕਰ ਤੁਸੀਂ ਵੀ ਆਪਣੀ ਵੈਡਿੰਗ ਡੈਸਟੀਨੇਸ਼ਨ ਜਾਂ ਫਿਰ ਤੁਸੀਂ ਤੁਹਾਡੇ ਘਰ ਦੇ ਵਿੱਚ ਵੀ ਕੋਈ ਆਨੰਦ ਕਾਰਜ ਆ ਰਿਹਾ ਤਾਂ TV ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲ ਰਿਹਾ ਇਸ ਨੰਬਰ ਦੇ ਉੱਤੇ ਕਾਲ ਕਰਕੇ ਹੁਣੇ ਹੀ ਟੋਨੀ ਭਾਅ ਜੀ ਨਾਲ ਤੁਸੀਂ ਸੰਪਰਕ ਕਰੋ, ਆਪਣੀ ਫੋਟੋਗ੍ਰਾਫੀ ਵਧੀਆ ਕਰਵਾਉਣ ਦੇ ਲਈ ਟੋਨੀ ਭਾਅ ਜੀ ਮਾਹਿਰ ਨੇ ਔਰ ਤੁਹਾਨੂੰ ਆ ਕੇ ਤੁਹਾਡੀ ਸਟੇਟ ਦੇ ਵਿੱਚ ਵੀ ਬਕਾਇਦਾ ਆਲ ਓਵਰ ਨੇਸ਼ਨ ਵਾਈਡ ਟਰੈਵਲ ਕਰਦੇ ਨੇ, ਪ੍ਰੋਫੈਸ਼ਨਲ ਉਹਨਾਂ ਦੀ ਟੀਮ ਹੈ, ਜੋ ਕਹੋਗੇ ਉਹ ਕਰਕੇ ਦੇਣਗੇ, ਕਿਉਂਕਿ ਬਿਜ਼ਨਸ ਆਫ ਦਾ ਵੀਕ ਦਾ ਵੀ ਇਹੀ ਏਮ ਹੈ ਕਿ ਵੀ ਵੁੱਡ ਲਾਈਕ ਟੂ ਇਨਵਾਈਟ ਆਲ ਦੀ ਵਿਊਅਰਸ ਔਨ ਦਿਸ ਪਲੈਟਫਾਰਮ
that you can directly call to the businessman or to whatever, you know, the business is. The idea is to generate business for them, because this is our community business. And when it comes to community, Tony Paji is always there to serve community. And that's why from last 20 years, his expertise into photography. Tony ji, ek kal mainu hor dasso ki kinne ku apa Anand Karaj hun tak karwa dete hone aa. Main kadi count nahi kite par 1000 le. Haan ji. 1000 parivar, 1000 to bhi zyada. Hazaron to hazaron to upar ji. Hazaron to bhi zyada. Saamna 39 years ho gaye ne. Haan. Te every week do do kariye te la lo jinne marzi tohi. ਲਗਭਗ 40 ਸਾਲਾਂ ਦਾ ਐਕਸਪੀਰੀਅੰਸ ਉਹ ਵੀ ਇਸ ਬਿਜ਼ਨਸ ਦੇ ਵਿੱਚ ਫੋਟੋਗ੍ਰਾਫੀ ਦੇ ਵਿੱਚ, ਕਿਉਂਕਿ ਜਿਵੇਂ ਟ੍ਰੈਡੀਸ਼ਨ ਚੇਂਜ ਹੋ ਰਿਹਾ, ਟ੍ਰੈਂਡ ਚੇਂਜ ਹੋ ਰਿਹਾ, ਅਤੇ ਟ੍ਰੈਂਡ ਦੇ ਨਾਲ ਨਾਲ ਟੋਨੀ ਭਾਅ ਜੀ ਵੀ ਆਪਣੀ ਇਸ ਵਿਰਾਸਤ ਨੂੰ ਚੇਂਜ ਕਰਦੇ ਨੇ, ਨਵਾਂ ਟ੍ਰੈਂਡ ਲੈ ਕੇ ਆਉਂਦੇ ਨੇ. ਸੋ ਹੁਣ ਨਵਾਂ ਟ੍ਰੈਂਡ ਦੀ ਜਿਵੇਂ ਗੱਲ ਕੀਤੀ, ਅਤੇ ਹੁਣ ਪ੍ਰੀ ਵੈਡਿੰਗ ਸ਼ੂਟ ਦਾ ਬੜਾ ਅੱਜ ਕੱਲ੍ਹ ਲੋਕਾਂ ਨੂੰ ਚਾਅ ਹੋ ਗਿਆ. ਪ੍ਰੀ ਵੈਡਿੰਗ ਸ਼ੂਟ ਦਾ ਬੜਾ ਲੋਕਾਂ ਨੂੰ ਇੰਟਰਸਟ ਹੈ, ਪਲੱਸ ਅੱਜ ਕੱਲ੍ਹ ਜਿਹੜਾ ਮੇਨ ਇੰਟਰਸਟ ਹੈ ਉਹ ਹੈ, ਉਹਨੂੰ ਕਹਿੰਦੇ ਸਿਨੇਮਾਟੋਗ੍ਰਾਫੀ. ਠੀਕ ਹੈ ਜੀ. ਉਹ ਸਿਨੇਮਾਟੋਗ੍ਰਾਫੀ ਹੈਗੀ, ਤੁਹਾਡੇ ਹਾਈਲਾਈਟਸ ਲੋਕ ਲਾਈਕ ਕਰਦੇ ਨੇ ਬੱਚੇ ਅੱਜ ਕੱਲ੍ਹ. ਹਾਂ, ਉਹ ਉਹਦੀ ਵੀਡੀਓ ਬਣਦੀ ਹੈ. ਉਹ ਡਿਫਰੈਂਟ ਕੈਮਰਾ ਨੇ, ਡੀ ਐੱਸ ਐੱਲ ਕੈਮਰਾ ਹੈਗੇ ਨੇ, ਉਹ ਸੋਨੀ ਵਗੈਰਾ ਦੇ, ਉਹ ਡਿਫਰੈਂਟ ਸਟਾਈਲ ਨਾਲ ਨੇ. ਫਿਰ ਡਰੋਨ ਹੈ, ਫਿਰ ਗਿੰਬਲਸ ਹੈ, ਫਿਰ ਤੁਹਾਡੇ ਰਨਿੰਗ ਤੁਹਾਡੀਆਂ ਸ਼ਾਰਟਸ ਨੇ, ਫਿਰ ਇਸ ਉਹ ਚੀਜ਼ਾਂ ਸਾਰੀਆਂ ਅੱਜ ਕੱਲ੍ਹ ਉਹਨੂੰ ਕਹਿੰਦੇ ਨੇ ਸਿਨੇਮਾਟੋਗ੍ਰਾਫੀ. ਉਹ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ ਉਹਦੀ. ਤੁਹਾਨੂੰ ਅਸੀਂ ਕੀ ਕਰਨੇ ਹਾਂ ਕਿ ਜਿਵੇਂ 5-6 ਫੰਕਸ਼ਨ ਨੇ ਕਿਸੇ ਦੇ, ਉਹ 6 ਫੰਕਸ਼ਨ ਅਸੀਂ ਸ਼ੂਟ ਕਰਨੇ ਆ ਕੰਟੀਨਿਊ ਉਹਨਾਂ ਕੈਮਰਿਆਂ ਨਾਲ, ਡੀ ਐੱਸ ਐੱਲ ਕੈਮਰਾ ਦੇ ਨਾਲ ਸਿਨੇਮਾ ਕਰਕੇ ਉਹਨੂੰ ਲੋਕ ਕਹਿੰਦੇ ਨੇ, ਜ਼ਿਆਦਾ ਵੀਡੀਓ ਕਹਿੰਦੇ ਨੇ, ਹਾਈਲਾਈਟ ਉਹਨੂੰ ਕਹਿੰਦੇ. ਅਸੀਂ ਕਹਿੰਦੇ ਹਾਂ ਜੀ ਔਨ ਦਾ ਸਪਾਟ ਜਾਂ ਸੇਮ ਡੇ ਐਡੀਟਡ. ਕਈ ਔਨ ਦਾ ਸਪਾਟ ਕਹਿੰਦੇ ਨੇ, ਕਈ ਕਹਿੰਦੇ ਨੇ ਸੇਮ ਡੇ ਐਡੀਟਡ. ਉਹਦਾ ਮਤਲਬ ਹੈ ਕਿ ਅਸੀਂ 5 ਫੰਕਸ਼ਨ ਤੁਹਾਡੇ ਅਸੀਂ ਕਲਿੱਕ ਕੀਤੇ, ਅਤੇ ਰਿਸੈਪਸ਼ਨ ਦੇ ਟਾਈਮ 'ਤੇ ਅਸੀਂ ਤੁਹਾਡੇ ਜਦੋਂ ਬੱਚੇ ਐਂਟਰ ਕੀਤੇ ਜਾਂ ਉਹਨਾਂ ਦੀ ਐਂਟਰੀ ਹੋਈ, ਸਾਰੇ ਤੁਹਾਡੇ ਗੈਸਟ ਬੈਠੇ ਨੇ, ਅਸੀਂ ਐੱਲ ਈ ਡੀ ਸਕਰੀਨ ਦੇ ਉੱਪਰ ਉਹ 5 ਦਿਨਾਂ ਦੀ ਸਾਰੀ ਵੀਡੀਓ ਉੱਥੇ ਪਲੇ ਕਰਕੇ ਦਿਖਾ ਦਿੰਦੇ ਹਾਂ. ਓ ਵੈਰੀ ਨਾਈਸ. ਹਾਂ ਹਾਂਜੀ. ਯਾਨੀ ਕਿ ਜਿਹੜੇ 5 ਦਿਨ ਦੀ ਉਹ ਯਾਦਗਾਰਾਂ ਤਸਵੀਰਾਂ ਤੁਸੀਂ ਅਖੀਰਲੇ ਦਿਨ ਅਸੀਂ ਉਹਨਾਂ ਨੂੰ ਰਿਸੈਪਸ਼ਨ ਤੇ ਦਿਖਾ ਦਿੰਦੇ. ਦੈਟਸ ਵੈਰੀ ਨਾਈਸ. ਐਵਰੀ ਫੰਕਸ਼ਨ, ਐਵਰੀ ਵੈਡਿੰਗ ਅਸੀਂ ਇਹ ਕੰਮ ਕਰ ਦਿੰਦੇ ਹਾਂ. ਦੈਟਸ ਵੈਰੀ ਨਾਈਸ. ਹਾਂਜੀ ਹਾਂਜੀ. ਤੇ ਜਿਹੜੇ ਆਏ ਹੁੰਦੇ ਨੇ ਸਾਰੇ ਗੈਸਟ, ਉਹ ਵੀ ਖੁਸ਼ ਹੋ ਜਾਂਦੇ ਨੇ. ਫੀਲ ਵੈਰੀ ਹੈਪੀ ਕਿ ਦੇਖੋ ਜੀ ਕਿੰਨਾ ਅੱਛਾ ਕੰਮ ਹੋਇਆ. ਤੇ ਵੈਰੀ ਨਾਈਸ. ਸੋ ਯੂ ਹੈਵ ਐਲਈਡੀ ਸਕਰੀਨਸ, ਯੂ ਹੈਵ ਆਲ ਦੀ ਇਕਵਿਪਮੈਂਟਸ, ਤੁਹਾਡੇ ਆਪਣੀਆਂ ਇਨ ਹਾਊਸ ਇਕਵਿਪਮੈਂਟਸ? ਸਾਡੇ ਆਪਣੇ ਐਲਈਡੀ ਸੜੀਆਂ ਆਪਣੀਆਂ ਨੇ ਜੀ, ਸਾਰਾ ਇਨ ਹਾਊਸ ਹੈ ਤੁਹਾਡਾ? ਸਾਡੇ ਕੋਲ ਹੈ. ਹਾਂਜੀ. ਤੇ ਹੁਣ ਜੇ ਕਿਸੇ ਨੇ ਮਿਸ਼ੀਗਨ ਕਰਾਉਣਾ ਹੋਏ ਤੇ ਵਿਆਹ, ਉਹ ਜੇ ਦੇਖਣੇ ਆ ਬਾਈ ਜਿੱਥੇ ਤੱਕ ਤੇ ਬਾਈ ਰੋਡ ਜਾ ਸਕੇ ਉੱਥੇ ਤੇ ਐਲਈਡੀ ਜਾ ਸਕਦੀ ਹੈ. ਅੱਛਾ ਜੀ. ਜਿੱਥੇ ਨਹੀਂ ਜਾ ਸਕਦੀ ਫਿਰ ਉਹਨੂੰ ਰਿਕੁਐਸਟ ਕਰਨੇ ਆ, ਉਹ ਕਿਸੇ ਅਮਰੀਕਨ ਕੰਪਨੀ ਤੋਂ ਹਾਇਰ ਕਰ ਲੈਂਦੇ ਆ. ਠੀਕ ਹੈ ਜੀ. ਜਿਵੇਂ ਅਸੀਂ ਹੁਣ ਗਏ ਸੀ ਉੱਥੇ ਕੈਲੀਫੋਰਨੀਆ, ਤੇ ਉਹਨਾਂ ਨੇ ਕੋਈ ਅਮਰੀਕਨ ਕੰਪਨੀ ਨੂੰ ਰਿਕੁਐਸਟ ਕਰਕੇ ਹਾਇਰ ਕਰ ਲਈ ਸੀ. ਠੀਕ ਹੈ. ਪਰ ਪਲੇ ਅਸੀਂ ਫਿਰ ਕਰ ਦਿੱਤਾ ਸੀ. ਪੂਰੀ ਟੀਮ ਤੁਹਾਡੀ ਬਕਾਇਦਾ ਤੁਹਾਨੂੰ ਟਰੈਵਲ ਕਰਕੇ ਜਾ ਸਕਦੀ ਹੈ. ਪੂਰੀ ਟੀਮ ਟਰੈਵਲ ਕਰਦੀ ਹੈ, ਸ਼ੂਟਿੰਗ ਕਰਨ ਵਾਲੇ, ਵੀਡੀਓ ਵਾਲੇ, ਫੋਟੋਗ੍ਰਾਫੀ ਵਾਲੇ, ਡੀ ਐੱਸ ਐੱਲ ਵਾਲੇ, ਪਲੱਸ ਜਿਨ੍ਹਾਂ ਨੇ ਐਡਿਟ ਕਰਨੇ ਉਹ ਵੀ ਨਾਲ ਜਾਂਦੇ ਸਾਡੇ. ਠੀਕ ਹੈ ਜੀ. ਅਤੇ ਹੁਣੇ ਹੀ ਫਟਾਫਟ ਤੁਸੀਂ ਕਾਲ ਕਰੋ, ਦੇਰ ਨਾ ਕਰੋ ਟੋਨੀ ਭਾਅ ਜੀ ਨੂੰ. ਜੇ ਤੁਸੀਂ ਕਹੋਗੇ ਕਿ ਜਸ ਪੰਜਾਬੀ ਦੇ ਉੱਤੇ ਸ਼ੋਅ ਦੇਖਿਆ ਤਾਂ ਡਿਸਕਾਊਂਟ ਵੀ ਬਕਾਇਦਾ ਦੇਣਗੇ, ਨਹੀਂ ਦੇਣਗੇ ਤਾਂ ਫਿਰ ਅਸੀਂ ਇਹਨਾਂ ਤੋਂ ਮੰਗ ਲੈਣਾ ਡਿਸਕਾਊਂਟ. ਠੀਕ ਹੈ ਜੀ. ਜਿਨ੍ਹਾਂ ਨੇ ਹਜੇ ਤੱਕ ਆਪਣੀ ਬੁੱਕ ਨਹੀਂ ਕਰਾਈ, ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਵਿਆਹ ਆ ਰਹੇ ਨੇ, ਆਨੰਦ ਕਾਰਜ ਆ ਰਹੇ ਨੇ, ਇਹਨਾਂ ਦੀ ਵੈਬਸਾਈਟ ਵੀ ਹੈਗੀ ਆ. ਉਸ ਵੈਬਸਾਈਟ ਦੇ ਉੱਤੇ ਵੀ wahoNY.com wahoNY.com ਦੇ ਉੱਤੇ ਤੁਸੀਂ ਜਾ ਕੇ wahoNY.com ਦੇ ਉੱਤੇ ਜਾ ਕੇ ਤੁਸੀਂ ਰਾਬਤਾ ਕਾਇਮ ਕਰੋ ਟੋਨੀ ਭਾਅ ਜੀ ਹੋਰਾਂ ਨਾਲ, ਇਹਨਾਂ ਦਾ ਕੰਮ ਵੇਖੋ. ਔਰ ਆਲ ਓਵਰ US ਦੇ ਵਿੱਚ ਇਹ ਟਰੈਵਲ ਕਰਦੇ ਨੇ, ਤੁਸੀਂ ਆਪਣੀ ਸਟੇਟ ਦੇ ਵਿੱਚ ਬੁਲਾਉਣਾ ਚਾਹੁੰਦੇ ਹੋ ਤਾਂ ਇਹ ਪਹੁੰਚ ਸਕਦੇ ਨੇ ਆਪਣੀ ਪੂਰੀ ਟੀਮ ਦੇ ਨਾਲ. ਜਿਹੜੀ ਟੀਮ ਇਹਨਾਂ ਦੀ ਹੈਗੀ ਹੈ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਤੁਹਾਨੂੰ ਸ਼ੂਟ ਕਰਦੀ ਹੈ, ਐਂਡ ਜਦ ਕੈਮਰੇ ਦੇ ਉੱਤੇ ਉਹ ਯਾਦਗਾਰਾਂ ਤਸਵੀਰਾਂ ਉਤਾਰਦੀ ਹੈ ਤਾਂ ਵਾਕਈ ਹੀ ਲੱਗਦਾ ਵਾਓ, ਅਤੇ ਕੰਮ ਕੀਤਾ ਵਾਹ ਨੇ. ਰਾਈਟ, ਜਿਵੇਂ ਇਹਨਾਂ ਨੇ ਕਿਹਾ ਕਿ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ. ਇਸ ਤੋਂ ਮੈਨੂੰ ਯਾਦ ਆਇਆ ਤੁਹਾਡਾ ਗੁਰੂ ਕੌਣ ਸੀਗਾ? ਸਾਡੇ ਗੁਰੂ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ, ਅਸੀਂ ਜਾਣਦੇ ਹਾਂ, ਬਟ ਤੁਹਾਡੀ ਇਸ ਪ੍ਰੋਫੈਸ਼ਨਲ ਇੰਡਸਟਰੀ ਦਾ ਗੁਰੂ ਕੌਣ ਸੀਗਾ? ਇਹ ਸਾਡੇ ਨਾ ਸਾਡੇ ਮਾਮਾ ਜੀ ਸੀਗੇ, ਉਹ ਮੰਡੀ ਤੋਂ ਹਿਮਾਚਲ 'ਚ ਉਹ ਕੰਮ ਕਰਦੇ ਸੀ. ਅੱਛਾ. ਅਤੇ ਉਹਨਾਂ ਦਾ ਬੇਟਾ ਕਿਰਪਾਲ ਸਿੰਘ ਅਤੇ ਮੈਂ, ਅਸੀਂ ਘੁੰਮਣ ਗਏ ਸਿੰਗਾਪੁਰ. ਅੱਛਾ. ਸਿੰਗਾਪੁਰ ਅਸੀਂ ਘੁੰਮਣ ਗਏ ਅਤੇ ਸਾਨੂੰ ਕਿਸੇ ਸਾਡੇ ਰਿਲੇਟਿਵ ਨੇ, ਸਾਡੇ ਫਰੈਂਡਸ ਨੇ ਉਹ ਫਿਲਮ ਦਿੱਤੀਆਂ ਕਿ ਡਿਵੈਲਪ ਕਰਕੇ ਲਿਆ ਕੇ ਦਿਓ. ਅੱਛਾ. ਪਹਿਲੀ ਵਾਰੀ ਗਏ ਤਾਂ 2-3 ਫਿਲਮਾਂ ਦਿੱਤੀਆਂ, ਫਿਰ ਅਸੀਂ ਉਸ ਤੋਂ ਬਾਅਦ
ਦੁਬਾਰਾ ਜਦੋਂ ਜਾਣ ਦਾ ਪਲਾਨ ਕੀਤਾ ਚਲੋ ਘੁੰਮ ਆਈਏ ਵਕੇਸ਼ਨ 'ਤੇ ਤਾਂ ਸਾਨੂੰ ਕਾਫੀ ਫਿਲਮਾਂ ਦਿੱਤੀਆਂ ਗਈਆਂ ਸਾਡੀਆਂ ਵੀ ਡਿਵੈਲਪ ਕਰਾ ਕੇ ਲਿਆਓ ਉਹ ਮਸ਼ੀਨਾਂ ਇੰਡੀਆ 'ਚ ਨਹੀਂ ਸੀ ਸਿੰਗਾਪੁਰ ਆਇਆ ਸੀ ਅੱਛਾ ਹਾਂਜੀ ਇੱਕ ਡਸਟ ਕੰਪਨੀ ਹੈਗੀ ਸੀ ਇੰਗਲੈਂਡ ਦੀ ਉਹਦੀਆਂ ਮਸ਼ੀਨਾਂ ਸਿੰਗਾਪੁਰ ਲੱਗੀਆਂ ਸਨ ਫਿਰ ਸਾਡੇ ਮਾਇੰਡ 'ਚ ਆਇਆ ਕਿ ਮਸ਼ੀਨ ਅਸੀਂ ਕੋਈ ਬਿਜ਼ਨਸ ਲੱਭ ਰਹੇ ਹਾਂ ਅਤੇ ਕਿਉਂ ਨਾ ਇਸ ਬਿਜ਼ਨਸ ਨੂੰ ਸ਼ੁਰੂ ਕਰੀਏ ਦੈਨ ਵੀ ਸਟਾਰਟ ਦਿਸ ਵਨ ਅਸੀਂ ਮਸ਼ੀਨ ਇੰਪੋਰਟ ਕੀਤੀ ਪਹਿਲੇ ਸਿੰਗਾਪੁਰ ਤੋਂ ਫਿਰ ਜਪਾਨ ਤੋਂ ਨਾਰਿਤਸੂ ਕੰਪਨੀ ਸੀਗੀ ਬੜੀ ਟੌਪ ਕੰਪਨੀ ਸੀ ਨਾਰਿਤਸੂ ਅਤੇ ਉਹਦੇ ਫਿਰ ਮਸ਼ੀਨਾਂ ਅਸੀਂ ਮੰਗਵਾ ਕੇ ਉੱਥੇ ਕੰਮ ਸ਼ੁਰੂ ਕੀਤਾ ਤੁਸੀਂ ਕਾਫੀ ਸਾਲਾਂ ਤੋਂ ਆਪ ਹੀ ਦੇ ਨਾਲ ਵੀ ਕੰਮ ਕਰੇ ਜੋ ਸਭ ਤੋਂ ਵੱਡੀ ਸੰਸਥਾ ਡਾਕਟਰਾਂ ਦੀ ਹਾਂਜੀ ਮੈਂ ਕਾਫੀ ਸਾਲ ਤੋਂ ਉਹਨਾਂ ਨਾਲ ਕੰਮ ਕਰੇ ਹੋਰ ਕਾਫੀ ਜਿੰਨੀਆਂ ਵੀ ਹੈਗੀਆਂ ਨੇ ਮੈਂ ਸਾਰਿਆਂ ਦਾ ਮੋਸਟਲੀ ਮੈਂ ਕੰਮ ਕਰਦਾ ਅਤੇ ਜਿੰਨੇ ਵੀ ਹੋਰ ਅਮੈਰੀਕਨ ਔਰਗਨਾਈਜੇਸ਼ਨਸ ਨੇ ਜਾਂ ਫਿਰ ਇੰਡੀਅਨ ਅਮੈਰੀਕਨ ਔਰਗਨਾਈਜੇਸ਼ਨਸ ਨੇ ਕੋਈ ਵੀ ਨਹੀਂ ਹਾਂਜੀ ਕਾਫੀ ਮੈਂ ਕੰਮ ਕਰਨਾ ਵਾਹੋ ਨਰਗਿਸ ਦੱਤ ਤੁਹਾਡੀ ਹੈਗੀ ਹੈ ਫਾਊਂਡੇਸ਼ਨ ਜੀ ਨਰਗਿਸ ਦੱਤ ਉਹ ਵੀ ਮੈਂ ਮੋਸਟਲੀ ਮੈਂ ਹੀ ਕਰਨਾ ਕਾਫੀ ਕੰਮ ਠੀਕ ਹੈ ਅਤੇ ਆਪ ਹੀ ਵਾਲਿਆਂ ਦਾ ਕਰਨਾ ਆਪ ਹੀ ਵਾਲਿਆਂ ਦਾ ਕੋਈ ਇਹਨਾਂ ਦੇ ਬੈਸਟ ਜਿਹੜੇ ਹੋਰ ਇੱਕ ਇਹਨਾਂ ਦੀ ਹੁੰਦੀ ਹੈ ਇਹਨਾਂ ਦੇ ਔਰਗਨਾਈਜੇਸ਼ਨ ਦੀ 3 ਡੇਜ਼ ਦੀ ਕੰਪਲੀਟ ਉਹ ਆਲ ਓਵਰ ਡਾਕਟਰ ਆਏ ਹੁੰਦੇ ਨੇ ਸ਼ਿਕਾਗੋ ਦੇ ਵਿੱਚ ਇਸ ਵਾਰ ਹੋਣ ਜਾ ਰਹੀ ਹੈ ਹਾਂ ਉਹ ਲਾਸਟ ਟਾਈਮ ਹੋਈ ਸੀ ਇੱਥੇ ਅਟਲਾਂਟਿਕ ਸਿਟੀ ਦੇ ਵਿੱਚ ਹਾਰਾ ਦੇ ਵਿੱਚ ਉਹ ਮੈਂ ਸਾਰੀ ਸ਼ੂਟ ਕੀਤੀ ਸੀ ਵੈਰੀ ਨਾਈਸ ਹਾਂਜੀ ਵੈਰੀ ਨਾਈਸ ਡਾਕਟਰ ਲੋਧਾ ਹੈਗੇ ਨੇ ਉਦੋਂ ਤੋਂ ਪ੍ਰੈਜ਼ੀਡੈਂਟ ਸੀ ਹਾਂ ਅਤੇ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਅਸੀਂ ਕੀਤੀ ਹੈ ਤਸਵੀਰਾਂ ਇਸ ਟਾਈਮ ਟੀ ਵੀ ਸਕਰੀਨ ਦੇ ਉੱਤੇ ਤੁਸੀਂ ਇਹ ਵੇਖ ਰਹੇ ਹੋ ਇਹ ਇਹਨਾਂ ਦਾ ਕੰਮ ਹੈਗਾ ਜੋ ਇਹਨਾਂ ਨੇ ਲੰਬੇ ਸਮੇਂ ਤੋਂ ਉਸ ਤਜੁਰਬੇ ਤੋਂ ਅੱਜ ਪ੍ਰੈਕਟੀਕਲੀ ਗਰਾਊਂਡ ਲੈਵਲ 'ਤੇ ਕਰਕੇ ਵਿਖਾਇਆ ਔਰ ਕਰ ਵੀ ਰਹੇ ਨੇ ਨਾ ਸਿਰਫ ਇਹ ਸਿੱਖ ਕਮਿਊਨਿਟੀ ਬਾਕਾਇਦਾ ਵੱਖ ਵੱਖ ਕਮਿਊਨਿਟੀ ਦੇ ਕੰਮ ਕਰ ਚੁੱਕੇ ਨੇ ਔਰ ਆਊਟਡੋਰ ਸ਼ੂਟਸ ਦੇ ਔਰ ਪ੍ਰੀ ਵੈਡ ਸ਼ੂਟਸ ਦੇ ਐਕਸਪਰਟ ਨੇ ਮਾਹਿਰ ਨੇ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਵਧੀਆ ਢੰਗ ਦੇ ਨਾਲ ਜਿਹੜੀ ਇਹ ਤਸਵੀਰਾਂ ਤੁਸੀਂ ਇਸ ਟਾਈਮ ਵੇਖ ਰਹੇ ਹੋ ਇਹ ਇਹਨਾਂ ਦੇ ਹੀ ਕੈਮਰੇ ਤੋਂ ਕੈਦ ਕੀਤੀਆਂ ਗਈਆਂ ਹਨ ਇਹਨਾਂ ਦੀ ਟੀਮ ਬਹੁਤ ਪ੍ਰੋਫੈਸ਼ਨਲ ਹੈ ਔਰ ਪ੍ਰੋਫੈਸ਼ਨਲ ਜਦ ਮੈਂ ਕਹਿਣਾ ਤਾਂ ਕੈਮਰੇ ਦੀ ਨੌਲੇਜ ਹੋਣੀ ਔਰ ਤਸਵੀਰਾਂ ਨੂੰ ਕਿਸ ਤਰੀਕੇ ਨਾਲ ਕੈਦ ਕਰਨਾ ਹੈ ਅਗਰ ਸਨਲਾਈਟ ਹੈਗੀ ਹੈ ਤਾਂ ਕੈਮਰੇ ਦਾ ਜਿਹੜੇ ਫੰਕਸ਼ਨਸ ਨੇ ਮੋਨੀਟਰ ਕੈਮਰੇ ਨੂੰ ਕਿਵੇਂ ਕਰਨਾ ਇਹ ਸਾਰੀਆਂ ਉਹ ਤਸਵੀਰਾਂ ਬਿਆਨ ਕਰ ਰਹੀਆਂ ਹਨ ਇਸ ਟਾਈਮ ਟੀ ਵੀ ਸਕਰੀਨ ਦੇ ਉੱਤੇ ਜੋ ਕਿ ਵਾਹੋ ਫੋਟੋਗ੍ਰਾਫੀ ਵੱਲੋਂ ਕੀਤੀ ਗਈ ਹੈ ਔਰ ਐਕਸਪਰਟੀਜ਼ 40 ਸਾਲਾਂ ਦਾ ਤਜੁਰਬਾ ਟੋਨੀ ਸਿੰਘ ਅਤੇ ਉਹਨਾਂ ਦੀ ਕੰਪਨੀ ਦੇ ਵਿੱਚ ਕੰਮ ਕਰਦੇ ਹੋਏ ਪਰ ਫਿਲਹਾਲ ਮੈਂ ਇੱਕ ਬ੍ਰੇਕ ਲਈ ਇੱਥੇ ਰੁਕ ਰਿਹਾ ਜਦ ਬ੍ਰੇਕ ਤੋਂ ਬਾਅਦ ਵਾਪਸ ਆਵਾਂਗਾ ਟੋਨੀ ਸਿੰਘ ਹੋਰਾਂ ਨਾਲ ਅਸੀਂ ਗੱਲ ਕਰਾਂਗੇ ਔਰ ਜਾਣਾਂਗੇ ਇਹਨਾਂ ਦੀ ਸਕਸੈਸ ਸਟੋਰੀ ਦਾ ਰਾਸ ਇਸ ਬ੍ਰੇਕ ਤੋਂ ਉਸ ਬਾਅਦ ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਬਿਜ਼ਨਸ ਆਫ ਦਾ ਵੀਕ ਵਾਹੋ ਫੋਟੋਗ੍ਰਾਫੀ ਹਿਕਸਵਿਲ ਨਿਊਯਾਰਕ ਵਿਖੇ ਟੋਨੀ ਸਿੰਘ ਹੋਰਾਂ ਨਾਲ ਅਸੀਂ ਕਰ ਰਹੇ ਹਾਂ ਅਤੇ ਜਿਵੇਂ ਗੱਲ ਕਰ ਰਹੇ ਸੀਗੇ ਕਿ ਹਰ ਉਸ ਸਕਸੈਸਫੁਲ ਬਿਜ਼ਨਸਮੈਨ ਦੀ ਸਕਸੈਸ ਦਾ ਰਾਜ ਹੁੰਦਾ ਹੈ ਉਹਦਾ ਪਰਿਵਾਰ ਉਹਦੀ ਫੈਮਿਲੀ ਉਹਦਾ ਬੈਕਗਰਾਊਂਡ ਔਰ ਉਹਦੀ ਇੰਸਪੀਰੇਸ਼ਨ ਅਤੇ ਟੋਨੀ ਭਾਅ ਜੀ ਦੀ ਇੰਸਪੀਰੇਸ਼ਨ ਕੌਣ ਹੈ ਉਹ ਅਸੀਂ ਹੁਣ ਬ੍ਰੇਕ ਤੋਂ ਇਸ ਪਾਰ ਜਾਣਨ ਦੀ ਕੋਸ਼ਿਸ਼ ਕਰਾਂਗੇ ਸੋ ਆਈ ਵੁੱਡ ਲਾਈਕ ਟੂ ਨੋ ਅਬਾਊਟ ਯੂਰ ਸਕਸੈਸ ਐਂਡ ਹੂ ਇਜ਼ ਦ ਮੇਨ ਯੂ ਨੋ ਪੀਪਲ ਬਿਹਾਈਂਡ ਯੂਰ ਸਕਸੈਸ ਬਿਲਕੁਲ ਅੱਛਾ ਬੜਾ ਬੜਾ ਨਾਈਸ ਕੁਐਸਚਨ ਅਤੇ ਬਿਲਕੁਲ ਠੀਕ ਗੱਲ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਸਾਡਾ ਜਿਹੜਾ ਕੰਮ ਹੈ ਇਹ ਟੀਮ ਵਰਕ ਹੈ ਟੀਮ ਵਰਕ ਅਤੇ ਇਹਦੇ 'ਚ ਟੀਮ ਹੋਣਾ ਬਹੁਤ ਜ਼ਰੂਰੀ ਹੈ ਅਤੇ ਮੇਰੇ ਵਾਈਫ ਹੈ ਉਹ ਮੇਰੇ ਨਾਲ ਬਹੁਤ ਸਾਥ ਦਿੰਦੇ ਹੈ ਅਤੇ ਉਹ ਸਾਰਾ ਜਿਹੜਾ ਟੋਟਲ ਵਰਕ ਜਿਹੜਾ ਵੀਡੀਓ ਸਟਿਲ ਜਿਹੜਾ ਸਟੂਡੀਓ ਦੇ ਵਿੱਚ ਜਿਹੜਾ ਕੰਪਿਊਟਰਾਈਜ਼ 'ਤੇ ਕਰਨਾ ਪੈਂਦਾ ਉਹ ਕਰਦੇ ਹੈ ਉਸ ਬਹੁਤ ਸਾਡਾ ਜਿਹੜਾ ਕੰਮ ਹੈ ਇਹ ਬਹੁਤ ਹੀ ਇੱਕ ਬੜਾ ਜਿਹਨੂੰ ਕਿਹਾ ਜਾ ਸਕਦਾ ਕਿ ਬੜਾ ਕੇਅਰਫੁੱਲ ਵਾਲਾ ਕੰਮ ਹੈ ਪਿਕਚਰ ਸੰਭਾਲਣੀ ਆ ਵੀਡੀਓ ਸੰਭਾਲਣੀ ਆ ਉਹਨੂੰ ਠੀਕ ਤਰੀਕੇ ਰੱਖਣਾ ਉਹਨੂੰ ਕਿਸ ਕਿਸ ਟਾਈਮ 'ਤੇ ਫਿਰ ਕਿਵੇਂ ਕਿਵੇਂ ਉਹਨੂੰ ਬਣਾਉਣਾ ਇਸ ਨਾ ਈਜ਼ੀ ਜੋਬ ਬੜਾ ਸਟ੍ਰੈਸਫੁੱਲ ਜੋਬ ਹੈ ਕਿਹਦੀ ਪਿਕਚਰ ਆਈਆਂ ਕਿਹਦੀ ਨਹੀਂ ਆਈਆਂ ਕਿਉਂਕਿ ਸਾਡੇ ਮੇਰੀਆਂ ਮੇਰੇ ਕੋਲ ਜਿਹੜੀਆਂ ਟੀਮਸ ਕੰਮ ਕਰਦੀਆਂ ਨੇ ਉਹ ਟੀਮਸ ਮੇਰੀਆਂ ਹੈਗੀਆਂ ਨੇ ਫੁੱਲ ਟੀਮਸ ਮੇਰੇ ਕੋਲ 10 ਤੋਂ 12 ਟੀਮ ਨੇ ਬੜੀਆਂ ਬੜੀਆਂ ਜਿਹੜੀਆਂ ਪੂਰੀਆਂ 10 ਅਸੀਂ 7-8 ਮੈਰਿਜ ਇੱਕੋ ਟਾਈਮ 'ਤੇ ਅਸੀਂ ਸ਼ੂਟ ਕਰ ਸਕਦੇ ਹਾਂ ਅੱਛਾ ਹਾਂ ਸਾਡੀ ਐਡਾ ਵੱਡਾ ਸਾਡਾ ਮਤਲਬ ਪ੍ਰੋਜੈਕਟਸ ਨੇ ਸਾਡੇ ਮਤਲਬ ਕੋਲ ਟੀਮਸ ਨੇ ਸਾਡੇ ਕੋਲ ਰਾਈਟ ਅਤੇ ਇਹ ਫਿਰ ਉਹ ਸਾਰਾ ਫਿਰ ਉਹ ਵਰਕ ਨਾ ਉਹ ਸੰਭਾਲਦੇ ਨੇ ਅਤੇ ਬੱਚੇ ਵੀ ਨਾਲ ਮੇਰੇ ਜਦੋਂ ਛੋਟੇ ਸਨ ਹੁਣ ਤਾਂ ਚਲੋ ਮੈਰਿਡ ਹੋ ਗਏ ਸਾਰੇ ਬੱਚੇ ਅਤੇ ਹੁਣ ਸਨ ਮੇਰਾ ਜਿਹੜਾ ਬੇਟਾ ਹੈ ਇੱਕ ਓਂਕਾਰ ਸਿੰਘ ਉਹ ਇਹਨੂੰ ਕੰਮ ਜ਼ਿਆਦਾ ਉਹ ਹੁਣ ਇਹਨੂੰ ਟੇਕਰ ਕਰਦਾ ਇਸ ਕੰਮ ਦੀ ਇੱਕ ਓਂਕਾਰ ਸਿੰਘ ਦੀ ਕਿਉਂਕਿ ਉਹ ਪ੍ਰੀ ਵੈਡਿੰਗ ਵੀ ਸ਼ੂਟ ਕਰਨੀ ਹੈ ਪ੍ਰੀ ਵੀਡੀਓ ਵੀ ਸ਼ੂਟ ਕਰਨੀ ਹੈ ਜਾਂ ਕਿਸੇ ਕਸਟਮਰ ਨਾਲ ਡਿਸਕਸ ਕਰਨਾ ਹੈ ਜਾਂ ਕੋਈ ਬੁਕਿੰਗ ਵਗੈਰਾ ਤਾਂ ਉਹ ਜ਼ਿਆਦਾ ਮਤਲਬ ਮੇਰੇ ਨਾਲ ਜ਼ਿਆਦਾ ਉਹ ਸੰਭਾਲ ਲੈਂਦਾ ਯੰਗ ਫੇਸ ਐਂਡ ਹੀ ਨੋ ਦ ਬਿਜ਼ਨਸ ਯੈਸ ਯੈਸ ਦਸ ਯੂ ਆਰ ਰਾਈਟ ਅਤੇ ਅੱਛਾ ਕਰ ਰਿਹਾ ਬਿਟੀਆਂ ਵੀ ਮੇਰੀਆਂ ਉਦੋਂ ਉਸ ਟਾਈਮ 'ਤੇ ਪਹਿਲੇ ਅੱਜ ਤੋਂ 10 ਸਾਲ ਪਹਿਲੇ 8 ਸਾਲ ਪਹਿਲੇ
ਫਿਰ ਜਦੋਂ ਸੀਗੀਆਂ ਤਾਂ ਉਦੋਂ ਕੰਮ ਕਰਦੀਆਂ ਸਨ, ਉਹ ਕੰਪਿਊਟਰ ਦਾ ਵੀ ਕੰਮ ਕਰ ਲੈਂਦੀਆਂ ਸੀ ਅਤੇ ਬੁਕਿੰਗ ਤੱਕ ਵੀ ਕਰ ਲੈਂਦੀ, ਕਸਮਤ ਨਾਲ ਗੱਲ ਤੱਕ ਵੀ ਕਰ ਲੈਂਦੀਆਂ ਸੀ। ਕਾਫੀ ਫਿਰ ਸਾਥ ਰਿਹਾ, ਬੱਚਿਆਂ ਦਾ ਵੀ, ਵਾਈਫ ਦਾ ਵੀ, ਅਤੇ ਹੁਣ ਬੇਟਾ ਤਾਂ ਦੇ ਰਿਹਾ ਸਾਥ, ਕਾਫੀ ਫੈਮਿਲੀ ਵਿੱਚ ਲਿਵ ਟੁਗੈਦਰ ਗਰੋ ਟੁਗੈਦਰ ਵਾਲੀ ਕਹਾਣੀ ਇੱਥੇ ਵੇਖਣ ਨੂੰ ਮਿਲਦੀ ਹੈ। ਬਿਲਕੁਲ ਬਿਲਕੁਲ, ਨੋ ਡਾਊਟ ਇਹਦੀ ਕੋਈ। ਬਾਕੀ ਅਸੀਂ ਸਾਡੇ ਕੋਲ ਫਿਰ ਕੰਮ ਕਰਨ ਵਾਲੀਆਂ ਗਰਲਸ ਜਾਂ ਬੋਆਏ ਕੰਪਿਊਟਰ ਜਿਹੜੇ ਕਰਦੇ ਨੇ ਉਹ ਰਾਈਟ ਕੰਮ ਕਰਦੇ ਆ। ਸੋ ਮਤਲਬ ਬਹੁਤ ਵੱਡੀ ਗੱਲ ਹੈ ਕਿ ਇੱਕ ਦਿਨ ਦੇ ਵਿੱਚ ਇਹ 8 ਤੋਂ 10 ਵੈਡਿੰਗ ਜਿਹੜੀ ਹੈ ਸ਼ੂਟ ਕਰ ਸਕਦੇ ਨੇ। ਬਾ ਕਮਾਲ ਇਹਨਾਂ ਦੇ ਕੋਲ ਟੀਮ ਹੈ, ਬਿਗ ਟੀਮ ਹੈ, ਐਂਡ ਦੇ ਕੈਨ ਸੈਂਡ ਯੂ ਨੋ ਥੀਮ ਟੂ ਡਿਫਰੈਂਟ ਡਿਫਰੈਂਟ ਲੋਕੇਸ਼ਨਸ ਐਂਡ ਦੇ ਕੈਨ ਡੂ ਸ਼ੂਟਸ ਔਨ ਅ ਸੇਮ ਡੇ। ਤੁਸੀਂ ਹੁਣੇ ਟੀ ਵੀ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲ ਰਿਹਾ ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਟੋਨੀ ਸਿੰਘ ਹੋਰਾਂ ਨਾਲ ਰਾਬਤਾ ਕਾਇਮ ਕਰੋ, ਨਾਲ ਹੀ ਇਹਨਾਂ ਨੂੰ ਫੋਨ ਕਰਕੇ ਇਹਨਾਂ ਦੀ ਸਰਵਿਸਿਜ਼ ਜਿਹੜੀ ਹੈ ਉਹ ਲਵੋ, ਔਰ ਸਰਵਿਸਿਜ਼ ਦੇ ਨਾਲ ਨਾਲ ਤੁਸੀਂ ਇਹਨਾਂ ਨੂੰ ਜ਼ਰੂਰ ਕਹੋ ਕਿ ਸਾਡੇ ਘਰ ਦੇ ਵਿੱਚ ਆਨੰਦ ਕਾਰਜ ਆ ਰਿਹਾ, ਅਸੀਂ ਜਸ ਪੰਜਾਬੀ ਦੇ ਉੱਤੇ ਤੁਹਾਡਾ ਇਹ ਸ਼ੋਅ ਵੇਖਿਆ, ਅਤੇ ਸਾਨੂੰ ਦੱਸੋ ਤੁਹਾਡੇ ਲਈ ਕੀ ਡਿਸਕਾਊਂਟ ਹੈਗਾ ਅਤੇ ਪ੍ਰਾਈਸ ਰੇਂਜ ਕੀ ਕੁਝ ਹੁੰਦੀ ਹੈ ਉਹ ਵੀ ਤੁਸੀਂ ਥੋੜ੍ਹਾ ਜਿਹਾ ਦੱਸ ਦਿਓ ਕਿ ਉਹਨਾਂ ਲਈ ਕਾਲ ਕਰਨ ਤੁਹਾਨੂੰ। ਹਾਂਜੀ, ਡਿਪੈਂਡ ਕਰਦਾ ਕਿੰਨੇ ਫੰਕਸ਼ਨ ਹੈ, ਇੱਕ ਫੰਕਸ਼ਨ ਹੈ, ਦੋ ਹੈ, ਪੰਜ ਹੈ, ਕਿਸਮ ਦਾ ਕੰਮ ਚਾਹੁੰਦੇ ਨੇ, ਫੋਟੋ ਵਾਲੇ 2%, ਦੋ ਫੋਟੋਗ੍ਰਾਫਰ ਚਾਹੁੰਦੇ ਨੇ, ਦੋ ਵੀਡੀਓ ਚਾਹੁੰਦੇ, ਜਾਂ ਤਿੰਨ ਚਾਹੁੰਦੇ ਨੇ, ਜਾਂ ਇੱਕ ਚਾਹੁੰਦੇ ਨੇ, ਡਿਫਰੈਂਟ ਡਿਫਰੈਂਟ ਪ੍ਰਾਈਸਿਸ ਨੇ। ਠੀਕ ਹੈ, ਰੀਜ਼ਨੇਬਲ ਪ੍ਰਾਈਸ ਅਸੀਂ ਚਾਰਜ ਕਰਦੇ ਹਾਂ। ਠੀਕ ਹੈ, ਡਿਸਕਾਊਂਟ ਮਿਲੇਗਾ ਜਿਹੜੇ ਹੁਣ ਫੋਨ ਕਰਨਗੇ? ਹਾਂ, ਡੈਫੀਨੇਟਲੀ ਮਿਲੇਗਾ ਜੀ, ਕਿਉਂ ਨਹੀਂ ਮਿਲੇਗਾ। ਠੀਕ ਹੈ ਜੀ, ਅਤੇ ਤੁਸੀਂ ਵੇਖਿਆ ਅੱਜ ਦੇ ਇਸ ਐਪੀਸੋਡ ਬਿਜ਼ਨਸ ਆਫ ਦਾ ਵੀਕ ਦੇ ਵਿੱਚ ਟੋਨੀ ਸਿੰਘ ਹੋਰਾਂ ਦੀ ਸਕਸੈਸ ਸਟੋਰੀ ਦਾ ਰਾਜ਼, ਕਿਵੇਂ ਵਾਹੋ ਫੋਟੋਗ੍ਰਾਫੀ ਯੂਨਾਈਟਿਡ ਸਟੇਟਸ ਆਫ ਅਮੈਰੀਕਾ ਦੇ ਵਿੱਚ ਕਾਮਯਾਬ ਹੋਈ ਅਤੇ ਕਿਵੇਂ ਇਹਨਾਂ ਨੇ ਉਹ ਸਕਸੈਸ ਹਾਸਿਲ ਕਰਕੇ ਸਿੱਖੀ ਸਿਧਾਂਤਾਂ ਦੇ ਨਾਲ ਜੁੜ ਕੇ ਔਰ ਹਮੇਸ਼ਾ ਆਪਣੇ ਜ਼ਿਹਨ ਦੇ ਵਿੱਚ ਹੰਬਲਨੈਸ ਰੱਖ ਕੇ ਇਸ ਸਕਸੈਸ ਨੂੰ ਅੱਜ ਅਚੀਵ ਕੀਤਾ ਔਰ ਕਈ ਸਾਰੇ ਕਲਾਇੰਟਸ ਇਹਨਾਂ ਦੇ ਆਲ ਓਵਰ ਅਮੈਰੀਕਾ ਦੇ ਵਿੱਚ ਅੱਜ ਵੀ ਇਹਨਾਂ ਨੂੰ ਯਾਦ ਕਰਦੇ ਹਨ ਜਦ ਉਹ ਤਸਵੀਰਾਂ ਅਤੇ ਜਦ ਉਹ ਐਲਬਮਸ ਵੇਖਦੇ ਹਨ, ਜਦ ਉਹ ਆਪਣੀ ਮੈਮਰੀਜ਼ ਨੂੰ ਰੀਫਰੈਸ਼ ਕਰਦੇ ਹਨ ਤਾਂ ਟੋਨੀ ਸਿੰਘ ਹੋਰਾਂ ਦਾ ਧੰਨਵਾਦ ਕਰਨਾ ਨਹੀਂ ਭੁੱਲਦੇ, ਕਿਉਂਕਿ ਵਾਹੋ ਫੋਟੋਗ੍ਰਾਫੀ ਇਜ਼ ਡੂਇੰਗ ਵੈਰੀ ਗੁੱਡ ਇਨ ਦਿਸ ਬਿਜ਼ਨਸ ਫਰੋਮ ਲਾਸਟ 40 ਈਅਰਸ। ਮੈਂ ਸੀਗਾ ਹਰਕੀਰਤ ਸਿੰਘ ਆਲੂਵਾਲੀਆ ਵਿਦ ਡਾਇਰੈਕਟਰ ਬ੍ਰੌਡਕਾਸਟਿੰਗ ਦੀਪਕ ਤਿਮਾਨ। ਸਾਡੇ ਅੱਜ ਸਪੈਸ਼ਲ ਮਹਿਮਾਨ ਟੋਨੀ ਸਿੰਘ ਜੀ ਅਤੇ ਨਾਲ ਇਹਨਾਂ ਦੀ ਪੂਰੀ ਟੀਮ, ਧੰਨਵਾਦ, ਸਤਿ ਸ਼੍ਰੀ ਅਕਾਲ, ਆਵਾਂਗੇ ਨੈਕਸਟ ਵੀਕ। ਔਰ ਜੇਕਰ ਤੁਸੀਂ ਮੈਨੂੰ ਆਪਣੇ ਸ਼ਹਿਰ ਬੁਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਈਮੇਲ ਰਾਹੀਂ ਸੰਦੇਸ਼ ਭੇਜ ਸਕਦੇ ਹੋ, ਬੁਲਾ ਸਕਦੇ ਹੋ, info@justbroadcasting.com, harkeerat@justbroadcasting.com। ਤੁਹਾਡੇ ਸ਼ਹਿਰ ਦੇ ਵਿੱਚ ਵੀ ਆਵਾਂਗੇ ਔਰ ਤੁਹਾਡੀ ਸਕਸੈਸ ਸਟੋਰੀ ਵੀ ਜਾਣਾਂਗੇ ਔਰ ਪੁੱਛਾਂਗੇ ਤੁਹਾਡਾ ਬਿਜ਼ਨਸ ਕੀ ਹੈ ਇਸ ਪ੍ਰੋਗਰਾਮ ਬਿਜ਼ਨਸ ਆਫ ਦਾ ਵੀਕ ਦੇ ਵਿੱਚ।